हाँ जी सत श्रीकाल जी सारे ने वधिया फार्म यूट्यूब चैनल से तुहाडा स्वागत है जी। किसान वीरों आज की जिहड़ी आपां वीडियो बना रहे हैं पिंड नठवाल तहसील बटाला तो जिला गुरदासपुर घर दे पशु जिहड़े वीर जी ने रखे है डेयरी का जिहड़ा काम है दुध का काम है तो अज की वीडियो में तुहानू दो मझां जिहड़ियां तुहानू दिखाउणियां ते दो ही तुहानू गावां दिखाउणियां गलबात आपां वीर जी होरां नाल करदे हां ते पुछदे हां सारी डिटेल। हाँ जी वीर जी सत श्रीकाल जी। वीर जी नाम दस दे करिए अपना। गुरविंदर सिंह पिंड नठवाल तहसील बटाला ते जिला गुरदासपुर है ना। बटाला किन्ना पै जांदा जी इत्थे? बटाला 6 किलोमीटर जी। 6 किलोमीटर ते जयंतीपुर किन्ना पै जांदा जी? जयंती किलो 7 किलोमीटर 7-8 किलोमीटर जयंतीपुर पै जांदा इत्थे। ठीक है ते फोन नंबर एक करी बोल दे अपना। 8427-99495। ठीक है जी ते पशु फिर वीर जी अपने घर दे ही है? हाँ जी घर दे दुध का काम दुध का काम है ना शहर च फिर दुध जेड़ा तुम खड़ते हो जी। चलो फिर शुरुआत आप फिर सूई मज तो ही करनी है। ये मज सूई दे 10 दिन हो गए जी। ढांचा जेड़ा इहदा चंगा है 12 लीटर दुध जी इहदा। अच्छा 12 लीटर दुध मौके ते तैयार है। मौके तैयार है ते सूई नु किन्ना चिर होया जी? 10 दिन हो गए। 10 दिन हो गए। बच्चा की जी इहदे मगर? कट्टा जी। अच्छा इहदे मगर कट्टा वा। ठीक है ते मौके ते 12 लीटर दुध बिल्कुल तैयार है? बिल्कुल तैयार है। दो टाइम चवा के दोगे? हां जी। ठीक है ते वधूगी और? वधूगी 2-3 किलो वधूगी। अच्छा 14-15 लीटर जेड़ा दुध ए कर सकदा। ठीक है ते सुआ किन्ना जी इहदा? सुआ तीजा जी। तीसरा वा लिया फिर खोल दो इक्करी तोड़ के दिखाइए इक्करी जी। ढांचा जिहड़ा इहदा काफी चंगा थल्लिआं वी काफी खुल्ली है। ठीक है वीर जी लाया जी देख सकते दूर तो भी मझां जिहड़ियां दोवें वड्डे ढांचे दीआं वा ते चंगे बॉडी वेट वालीआं वा पिट पुड़ी दीआं वी चंगीआं चौड़ीआं। बाकी थनों का गैप जिहड़ा वी चंगा वी तुहानूं लग के दिखा दिंदे हां। थन भी देख करी लागे तो देख सकते जी साइज थनों का जिहड़ा काफ़ी प्यारा आप देख सकते हैं। बाकी मिलक मेन भी एक करी तुम देख सकते जी पिट पुड़े की जिहड़ी चंगी है मुल होने का आप वीर जी होना तो पुछ लें। हाँ जी वीर जी फिर की मुल रखना जी? 80,000 हो जाऊगा मान तन विच? अच्छा कोई वीर फोन लावे है ना मौके ते हो जाऊगा? ठीक है ते थन थन बराबर सारे कोई वध घट ते नहीं? कोई वध घट नहीं। ठीक है ते हुण जिहड़ी तुहानूं दूसरे नंबर ते इक मज तुहानूं दिखाउणी है ढांचा जिहड़ा इहदा वी चंगा वड्डा है थाने दे वी इक चंगी तरह तुहानूं लागे तो दिखा दईए थोड़ा डरदी आ साडे कोल। इह वीर जी गब्बन है जी? हाँ जी इह गब्बन है। ਤੇ ਇਹ ਕਿੰਨਾ ਕੁ ਟਾਈਮ ਜੇ ਸੋਚ ਖੜਦੀ ਜੀ? ਇਹ 4-5 ਦਿਨ ਖੜਦੀ ਜੀ। 4-5 ਦਿਨ ਲੈ ਜਾਊਗੀ? ਹਾਂਜੀ। ਠੀਕ ਹੈ ਤੇ ਇਹ ਕਿੰਨਾ ਕੁ ਦੁੱਧ ਜਿਹੜਾ ਚਵਾ ਦੋਗੀ? ਇਹ 15-16 ਲੀਟਰ ਚਵਾ। ਅੱਛਾ 15-16 ਲੀਟਰ ਜਿਹੜਾ ਇਹ ਚਵਾ ਦੋਗੀ? ਹਾਂਜੀ। ਤੁਸੀਂ ਕਿੰਨਾ ਕੁ ਚੋਇਆ ਦੇਖੋ ਪਿਛਲੇ ਸੋਵੇ? ਹਾਂਜੀ 15 ਲੀਟਰ ਚੋਇਆ ਜੀ। ਅੱਛਾ 15 ਲੀਟਰ ਤੁਸੀਂ ਆਪ ਚੋਇਆ ਹੱਥੀਂ ਦੁੱਧ? ਹਾਂਜੀ ਆਪ ਚੋਇਆ। ਠੀਕ ਹੈ ਤੋਰੀਏ ਫਿਰ ਇੱਕ ਰੀਨ ਨਵੀਂ ਸੂਆ ਕਿੰਨਾ ਸੋਨਾ ਜੀ ਵੀਰ ਜੀ ਨੇ? ਇਹਨੇ ਤੀਸਰਾ ਸੂਆ ਜਿਹੜਾ ਵੀਰ ਜੀ ਨੇ ਕਹਿੰਦੇ ਕਿੰਨੇ ਸੋਨਾ ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਹੈ ਤੇ ਜੇ ਹਵਾਨਾ ਜਿਹੜਾ ਸੌਣ ਤੱਕ ਚੰਗਾ ਭਰੂਗੀ ਆ ਦੇਖ ਸਕਦੇ ਜੀ। ਠੀਕ ਹੈ ਵੀਰ ਜੀ ਆ ਜਾਓ ਲੈ ਆਓ ਜੀ ਦੂਰ ਤੋਂ ਵੀ ਇੱਕ ਵਾਰੀ ਕੱਦ ਕਾਠ ਦੀ ਆਪਾਂ ਦੇਖ ਸਕਦੇ ਚੰਗੀ ਹੈ। ਥਾਣਾ ਦਾ ਗੈਪ ਜਿਹੜਾ ਕਾਫੀ ਚੰਗਾ ਵਾ ਇਹਦਾ ਮੱਝਾਂ ਜਿਹੜੀਆਂ ਦੋਵੇਂ ਤੁਹਾਨੂੰ ਦਿਖਾਈਆਂ ਦੋਵੇਂ ਚੰਗੇ ਢਾਂਚੇ ਦੀਆਂ ਵੱਡੀਆਂ ਮੱਝਾਂ ਗਾਵਾਂ ਜਿਹੜੀਆਂ ਪੱਧਰੀਆਂ ਸੌਣ ਤੱਕ ਹਵਾਨਾ ਚੰਗਾ ਭਰੂਗੀ ਬਾਕੀ ਥਣਾਂ ਦਾ ਗੈਪ ਅਤੇ ਸਾਈਜ਼ ਆਪਾਂ ਦੇਖ ਸਕਦੇ ਤਾਂ ਕਾਫੀ ਚੰਗਾ ਪਿੱਠ ਪੁੜੇ ਤੋਂ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ ਦੱਸੀਏ ਵੀਰ ਜੀ ਇਹਦਾ ਵੀ ਮੁੱਲ ਫਿਰ ਆਪਾਂ ਇਹਦਾ ਵੀਰ ਜੀ 90,000 ਜੀ। 90,000 ਹੋ ਜੂ ਮਾਨ ਤਨ ਵਿੱਚੋਂ? ਹੋ ਜੂਗਾ ਖੁੱਲ੍ਹਾ ਹੀ ਹੋ ਜੂਗਾ? ਖੁੱਲ੍ਹਾ ਹੀ ਹੋ ਜੂਗਾ। ਠੀਕ ਹੈ ਮਾਨ ਤਨ ਜਿਹੜੇ ਸਾਰੀਆਂ 'ਚ ਖੁੱਲ੍ਹੇ ਹੋਣਗੇ ਹੁਣ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਆਹ ਦੇਖ ਸਕਦੇ ਜੀ ਆਹ ਵੀਰ ਜੀ ਗੱਬਣ ਹੈ? ਹਾਂਜੀ ਇਹ ਗੱਬਣ ਜੀ।
ਜੇ ਗੱਬਨ ਜੇ ਇਹ ਕਿੰਨਾ ਕੁ ਟਾਈਮ ਜੇ ਸੂਣ ਚ ਖੜਦੀ ਜੇ ਛੇ ਸੱਤ ਦਿਨ ਖੜਦੀ ਜੀ ਛੇ ਸੱਤ ਦਿਨ ਖੜਦੀ ਇਹ ਕਿੰਨਾ ਦੁੱਧ ਚਵਾ ਦਿੰਦੀ ਜੀ ਇਹ 10 ਕਿ ਕਿਲੋ ਚਵਾ ਦਿੰਦੀ 10 11 ਕਿਲੋ ਠੀਕ ਹੈ ਸੂਆ ਕਿੰਨਾ ਸੋਨਾ ਜੀ ਨੇ ਇਹ ਦੂਜਾ ਸੂਆ ਜੀ ਦੂਸਰਾ ਸੂਆ ਹੈ ਸੋਨਾ ਇਹਨੇ ਲਿਆ ਫਿਰ ਖੋਲ ਦੋ ਤੋਰੀ ਇੱਕ ਨੀ ਥਾਣੇ ਵੀਰ ਜੀ ਸਾਰੇ ਓਕੇ ਆ ਜੀ ਇਹਦੇ ਥਾਣੇ ਇੱਕ ਵੀਰ ਜੀ ਇਹਦੇ ਚ ਮਾੜਾ ਜਿਹਾ ਸਰੂ ਜੇ ਪਰ ਦੁੱਧ ਪ੍ਰੋਪਰ ਹੁੰਦਾ ਜੀ ਇੱਕ ਥਾਣੇ ਚ ਸਰੂ ਜਿਹੜਾ ਹੈਗਾ ਉਹ ਵੀ ਤੁਹਾਨੂੰ ਦਿਖਾ ਦਿੰਦੇ ਠੀਕ ਹੈ ਵੀਰ ਜੀ ਲੈ ਜਾਓ ਜਿਹੜਾ ਕਦੀ ਦੇਖ ਸਕਦੇ ਲਾਗੇ ਤਾਂ ਇੱਧਰੋਂ ਇੱਕ ਵਾਰੀ ਥਾਣੇ ਤੁਹਾਨੂੰ ਲਾਗੇ ਤਾਂ ਦਿਖਾ ਦੀ ਇੱਧਰੋਂ ਥਾਣੇ ਦਾ ਗੈਪ ਜਿਹੜਾ ਚੰਗਾ ਸਾਈਜ਼ ਵੀ ਚੰਗਾ ਸਰੂ ਵਾਲਾ ਥਾਣਾ ਜਿਹੜਾ ਉੱਧਰਲੇ ਪਾਸੇ ਥੋੜ੍ਹਾ ਡਰਦੀ ਆ ਸਾਡੇ ਕੋਲੋਂ ਫਿਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਜਿਹੜਾ ਆਪਾਂ ਕਰਦੇ ਹਾਂ ਆਹ ਥਾਣ ਦੇ ਨਾਲ ਜਿਹੜਾ ਇੱਕ ਸਰੂ ਜਿਹੜਾ ਲੱਗਾ ਦੱਸੀਏ ਵੀਰ ਜੀ ਮੁੱਲ ਫਿਰ ਇਹਦਾ ਵੀ ਆਪਾਂ ਇਹਦਾ ਵੀਰ ਜੀ 20,000 ਰੁਪਏ ਮਰਦੀ ਅੱਛਾ 20,000 ਹੋ ਜੂ ਮਾਨਤਨ ਵਿੱਚ ਹੋ ਜੂਗਾ ਠੀਕ ਹੈ ਜੀ ਠੀਕ ਹੁਣ ਐਂਡ ਤੇ ਇੱਕ ਹੋਰ ਗਾਂ ਤੁਹਾਨੂੰ ਸੂਈ ਦਿਖਾਉਣੀ ਆ ਥੋੜਾ ਡਰਦੀ ਆ ਸਾਡੇ ਕੋਲੋਂ ਕਿੰਨਵਾ ਸੂਆ ਸੂਈ ਫਿਰ ਜੀ ਇਹ ਵੀਰ ਜੀ ਪਹਿਲਾ ਸੂਆ ਸੂਈ ਹੈ ਅੱਛਾ ਪਹਿਲਾ ਸੂਆ ਸੂਈ ਹੈ ਘਰ ਦੀ ਬੈਡ ਆਪਣੀ ਹਾਂਜੀ ਹਾਂਜੀ ਠੀਕ ਹੈ ਕਿੰਨਾ ਕੁ ਚਿਰ ਹੋ ਜਾ ਇਹਨੂੰ ਸੂਈ ਨੂੰ ਇਹਨੂੰ ਸੂਈ ਨੂੰ 3 ਤੋਂ 4 ਦਿਨ ਹੋ ਗਏ 4 ਦਿਨ ਹੋ ਗਏ ਅੱਜ ਅੱਛਾ 4 ਦਿਨ ਹੋ ਗਏ ਆ ਤੇ ਚੋਣ ਚੋਣ ਚੋਕੇ ਪੂਰੀ ਓਕੇ ਪੂਰੀ ਔਲ ਤੇ ਨਹੀਂ ਕਰਦੀ ਚੋਣ ਲੱਗੇ ਨਹੀਂ ਕਰਦੀ ਮਾੜੀ ਜੀ ਕਰਦੀ ਹੈ ਠੀਕ ਹੈ ਤੇ ਕਿੰਨਾ ਕੁ ਬੋਲਾ ਜੇ ਹੁਣ ਇਸ ਟਾਈਮ ਇਹਦੇ ਕੋ 8 ਤੋਂ 9 ਕਿਲੋ ਜੀ ਅੱਛਾ 8 9 ਲੀਟਰ ਬੋਲਾ ਆ ਕਿੰਨਾ ਕੁ ਦੁੱਧ ਚਵਾ ਸਕਦੀ ਜੇ ਇਹ 12 ਕਿ ਲੀਟਰ ਚਵਾਉਂਗੀ ਅੱਛਾ 12 ਲੀਟਰ ਚਵਾ ਦੋ ਪਹਿਲੇ ਸੋਏ ਹਾਂਜੀ ਚਵਾ ਠੀਕ ਹੈ ਲੈ ਖੋਲ ਦੋ ਫਿਰ ਇਹਨਾਂ ਵੀ ਤੋਰੀ ਇੱਕ ਨਹੀਂ ਇਹ ਵੀ ਜਿਹੜੀ ਘਰ ਦੀ ਪਾਲੀ ਵੀਰ ਜੀ ਇਹਨਾਂ ਦੀ ਅੱਠ ਨੌ ਲੀਟਰ ਜੇ ਬੋਲਾ ਵਾ ਅਤੇ 12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਵੀਰ ਜੀ ਹੁਣ ਕਹਿੰਦੀ ਕਿ ਪਹਿਲੇ ਸੂਬੇ 'ਚ ਵਾ ਦੂਗੀ ਬਾਕੀ ਫੈਟ ਵੀ ਜਿਹੜੀ ਇਹਦੀ ਚੰਗੀ ਆਊਗੀ ਠੀਕ ਹੈ ਵੀਰ ਜੀ ਅੱਜ ਲੈ ਆਓ ਜੀ ਥਾਂ ਨਾ ਬੜਾ ਪਿਆਰਾ ਲੱਗਾ ਬਾਕੀ ਥੋੜ੍ਹਾ ਡਰਦੀ ਹੈ ਸਾਡੇ ਕੋਲ ਕੋਸ਼ਿਸ਼ ਕਰਾਂਗੇ ਤੁਹਾਨੂੰ ਲਾਗੇ ਤੋਂ ਦਿਖਾਉਣ ਦੀ ਲੱਗ ਜਾਈਦਾ ਤਾਂ ਡਰ ਜਾਂਦੀ ਹੈ ਮੁੱਲ ਫਿਰ ਵੀਰ ਜੀ ਆਪਾਂ ਇਹਦਾ ਵੀ ਦੱਸ ਦਈਏ ਜੀ ਇਹਦਾ ਵੀਰ ਜੀ 30,000 ਰੁਪਏ ਮੁੱਲ 30,000 ਮਾਨਤਨ ਹੋ ਜੂਗਾ ਸਾਰੀਆਂ 'ਚ ਮਾਨਤਨ ਹੋ ਗਏ ਠੀਕ ਹੈ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ ਆਹ ਦੇਖ ਸਕਦੇ ਜੀ ਪਸ਼ੂ ਜਿਹੜੇ ਵੀਰ ਜੀ ਹੁਣਾਂ ਨੇ 4 ਵਕਾਊ ਕੀਤੇ ਆ ਅਤੇ ਬਾਕੀ ਕੋਈ ਵੀਰ ਇੱਥੇ ਆਵੇ ਆਪਣੀ ਤਸੱਲੀ ਕਰੇ ਚਵਾਈ ਕਰੇ ਪਾਸ ਕਰੇ ਅਤੇ ਆਪਣੀ ਸਮਝ ਦੇ ਹਿਸਾਬ ਨਾਲ ਵੇਖ ਚੱਖ ਕੇ ਖੜੇ ਬਾਕੀ ਮਾਨਤਨ ਜਿਹੜੇ ਸਾਰੀਆਂ 'ਚ ਹੋਊਗੇ ਕੋਈ ਵੀਰ ਫੋਨ ਲਾਵੇ ਅਤੇ ਆਪਣੇ ਇੱਥੇ ਆ ਕੇ ਪਸੰਦ ਕਰਕੇ ਖੜੇ ਜੀ ਆਹ ਵੱਛੀ ਆ ਜਿਹੜੀ ਸੂਈ ਸੂਈ ਬੈਡ ਦੀ ਨਾੜੂ ਨਾਲ ਜੀ ਆਹ ਦੇ ਸਾਡੇ ਗਿੱਲਾ ਨਾੜੂ ਜਿਹੜਾ ਨਾਲ ਆ ਠੀਕ ਆ ਮਾਈ ਦਾ ਬੱਚਾ ਦਿਖਾ ਦਈਏ ਵੀਰ ਜੀ ਆਹ ਬੱਚਾ ਜਿਹੜਾ ਮਾਈ ਦਾ ਇਹ ਕੱਟਾ ਗਿਆ ਵੀਰ ਜੀ ਠੀਕ ਹੈ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ